हाँ जी, सत श्री अकाल जी सारिआं नूं। की हाल चाल ने सारिआं? अज बाई होनी मशीनां ते पाणी मारदे आ, क्योंकि कई दिन हो गए धक्के नाल ही चलदियां। रात नूं नेरे आउंदियां ने, साफ ही नहीं होंदियां। एन हल्दी हुल्दी ऐ जम्मी पई आ, हल्दी गर्द। अज स्वराज ने इधर चलना, दोवां ने अपने जाना। पहलां दो पहला अपने चलन गया, फिर घंटा दो घंटे ला के फिर खिंचते बटन। हो गया स्टार्ट कम, पूरे 10 बज गए। अज त्रेड़ सी ज्यादा, मौसम हुण होण लग गया खराब पूरा, क्योंकि अपने जट जिमीदार भाई सारे मेहरबानियां करन लग गए, अगां लाउण लग गए। शुरू कर दियां सारिआं ने अगां लाउणियां, पूरियां ठोक ठोक अगर ला रहे हैं सारे। धुआं सारा बस, होर थोड़े दिन नेरा कर देना इन्होंने पूरा, फिर सारा दोष होर के इसे मढ़ देना सारा दोष। मशीनां धोण दे नाल ना साफ साफ हो गईआं वधिया। त्रेल काफ़ी दी अजे पहला गेड़ा तो जमा ही, हौली हौली कीड़ी दी तौर चलना। इत्थे अपने हैगे आ 3, 2, 5, 5, 6, 7 साढ़े 7 किले होणगे, क्योंकि अद्धा कु किला इधर भी रहिंदा सी। आ बढ़दी आ मशीन, इह विचाले रहिंदा सी, लगे होया वढ़न। रात दी ओह खबर सुनी आ, बहुत माड़ा लग्या वीरे दा। मैनूं उहदा नाम नहीं पता, जिहड़ा 577 वाला वीर सी, मैं तां कदी देखी नहीं आ उहदी वीडियो। कल ही पहले दिन ही देखी आ, जाने क्योंकि मैनूं वीरे इहो जिहियां चीज़ां दा बिल्कुल शौक नहीं, ना आपां नूं तवियां वाले दा, ना इहदा, ना कोई टोजना वाले दा। इहो जिहियां चीज़ां दा आपां जा के भी नहीं राजी। अपने पिंड भी आउंदियां रहिंदियां सी खेडां, मैं तां कदी उत्थे गया तक भी नहीं टोजना टाजना वाले दे वेखण, क्योंकि इह चीज़ां देखो वो बेचारे वीर की डैथ हो गई। बहुत माड़ी गल, बहुत माड़ा होया, बहुत दुख लग्या सुन के, है ना। वो जो मैं मौत हुई है वो देख के बहुत दिल घबरा, जो कुछ वो होया है ना। पर सब तो व्डा जोड़ा कुछ आह हो भी, यानी कि वो इदा करना ही नहीं चाहिए यार अपन, जोड़ा कुछ हो चलो। बाकी वो वीरे की लिखी उमें सी, वो होनी ही उमें सी, उन्होंने कोई रोक नहीं सकता, है ना। इन्हों कोई रोक नहीं सकता सी, वो होनी ही उमें सी वीर जी वो। पर अपने एक वीर का उमें हो गया, तो जे वो तो हूँ भी आप सिक्ख्या लैके यह चीज़ा नहीं, स्टंटा स्टूंटा तो बच जाइए तो चंगी गल। वीर आप ही प्रमोट करते हैं उन्होंने, क्योंकि आप देखना ही ओहजिया चीज़ा पसंद करते हैं कि जड़िया चीज़ा तो खतरा वा। आप हमेशा वह जी चीज़ा देखनिया पसंद करते हैं। मैं नहीं कहता कोई चीज़ माड़ी आ, कि जिमें यह स्टंट माड़े आ, जां तवियां मुकाबले आ, जां कुछ होर आ टोचन आ, ये चीज़ा माड़े आ, नहीं। आपां नूं तां यह कहने कि भाई ये चीज़ा होनिया नहीं चाहिए, जे होनिया ने ओरिजिनल तौर पर होनिया चाहिए। जिमें हुण तवियां दा मुकाबला हुंदा है ना, सीलबंद ट्रैक्टर होण, जॉन डियर होवे, हॉलैंड होवे, जिहड़े मर्जी ट्रैक्टर लै सीलबंद होण, भी कोई भी उहदे विच मॉडिफिकेशन नहीं होनी चाहिए। ओरिजिनल ट्रैक्टर होने लै फिर ला के दिखाऊ गेड़े लाओ, फिर वो मनिया जाऊ असली जो ट्रैक्टर का, ठीक नहीं। तो हम ट्रैक्टर की आज इंजन ट्रकों का तो कि कॉम्बीनेशन ही किमें हों, मैं फिर ट्रैक्टर का मुकाबला किमें होया, मैं तो यही समझ आती। सारे वीर यही है कि यार वीरे ध्यान नाल करो, जी सद के करो स्टंट वगैरह, पर ध्यान ना, है ना। जो भी कुछ रात होया बहुत माड़ा होया वीर, ना होना नहीं सी चाहिए इदा जो कुछ होया वह वीरे का। देख लो वीरे की माड़ी जी अणगहली है ना, जे उत्ते ही बैठा रहा वो ठीक सी, तो आप थोड़े जे हवा ज्यादा आ जाने कि हाँ भी नहीं थले उतर के होर कुछ दिखा, भी उत्ते सीट पर बह के स्टंट करी चल, है ना। जे ना उतरिया हों तो सही हों, बाकी वह वीर की लिखी उमें सी, होनी ही उमें सी, तां उदा ही हुई होगी वो बेचारी। बहुत माड़ा होया, बहुत दुख लग्या, हजे तां उम्र भी बाली नहीं लगती वीर दी, थोड़ी ही उम्र का होना।
ਪਰ ਬਹੁਤ ਮਾੜਾ ਹੋਇਆ, ਦੁੱਖ ਲੱਗਿਆ ਇਹ ਦੇਖ ਕੇ। ਹੋਣਾ ਨਹੀਂ ਚਾਹੀਦਾ, ਸਾਰੇ ਵੀਰਾਂ ਨੂੰ ਬੇਨਤੀ ਆ। ਅੱਗ ਲਾਉਣ ਤੋਂ ਬਿਨਾਂ ਨਾ ਵੀਰ ਸਾਰਿਆਂ ਦਾ ਸਰਦਾ ਪੂਰਾ ਵਧੀਆ ਸਾਰ ਸਕਦੇ ਆ, ਕਿਸੇ ਨੂੰ ਕੋਈ ਵੱਡੇ ਟਰੈਕਟਰ ਨਹੀਂ ਲੋੜ, ਕੁਛ ਨਹੀਂ ਲੋੜ। ਇੱਕ ਸੁਸਾਇਟੀ 'ਚੋਂ ਮਲਚਰ ਹੈਪੀ ਸੀਡਰਾਂ ਸੁਪਰ ਸੀਡਰਾਂ ਨਾਲ ਤਾਂ ਕਣਕ ਬੀਜ ਹੀ ਰਹੇ ਆ ਸਾਰੇ, ਇੱਕ ਸੁਸਾਇਟੀ 'ਚੋਂ ਮਲਚਰ ਪਾ ਲਓ, ਠੀਕ ਨਹੀਂ, ਮਲਚਰ ਪਾ ਕੇ ਸੁਸਾਇਟੀ, ਹਰੇਕ ਪਿੰਡ ਦੀਆਂ ਸੁਸਾਇਟੀਆਂ 'ਚ ਮਲਚਰ ਆ। ਹੁਣ ਇਹ ਉਹ ਪਿੰਡ ਹੀ ਇਹੋ ਜਿਹਾ ਹੋਊਗਾ ਵੀ ਜਿੱਥੇ ਮਲਚਰ ਨਾ ਹੋਵੇ, ਸਾਡੇ ਤਾਂ ਸਾਰੇ ਕਿਤੇ ਹੈਗਾ ਪ੍ਰਭ, ਅਤੇ ਹਰੇਕ ਪਿੰਡ ਦੀ ਸੁਸਾਇਟੀ 'ਚ ਮਲਚਰ ਹੈਗਾ ਵਾ। ਮਲਚਰ ਫੇਰ ਕੇ ਲੈ ਉਹਦੇ ਉੱਤੇ ਸੁਪਰ ਸੀਡਰ ਨਾਲ ਕਣਕ ਬੀਜ ਦਿਉ, ਕੋਈ ਮਤਲਬ ਹੀ ਨਹੀਂ ਕੁਛ ਹੋਏਗਾ, ਠੀਕ ਨਹੀਂ। ਤੁਸੀਂ ਸੁਪਰ ਸੀਡਰ ਨਹੀਂ ਵੀ ਚਲਾਉਣਾ ਨਾ, ਤੁਸੀਂ ਰੋਟਾਵੇਟਰ ਨਾਲ ਹੀ ਕਣਕ ਬੀਜ ਸਕਦੇ ਹੋ। ਮਲਚਰ ਫੇਰੋ, ਮਲਚਰ ਫੇਰ ਕੇ ਇੱਕ ਵਾਰ ਰੋਟਾਵੇਟਰ ਉਈ ਫੇਰ ਦਿਉ, ਦੂਜੀ ਵਾਰ ਰੋਟਾਵੇਟਰ ਨਾਲ ਕਣਕ ਫੇਰ ਬੀਜ ਦਿਉ, ਬਸ ਉਨਾ ਹੀ ਦੇਰ ਲੱਗਣਾ ਤੁਹਾਡਾ। ਬਸ ਅੱਗ ਹੀ ਲਾਉਣੀ ਆਪਾਂ ਨੂੰ ਸੌਖੀ ਲੱਗਦੀ ਆ ਸਾਰਿਆਂ ਨੂੰ, ਕਿ ਤੀਲੀ ਲਾ ਦਿਉ ਬਸ, ਤੀਲੀ ਲਾ ਕੇ ਵੀ ਤਾਂ ਖੱਤੇ ਤਿਆਰ ਕਰਨੇ। ਅੱਛਾ ਇੱਕ ਗੱਲ ਹੋਰ, ਅੱਗ ਲਾ ਕੇ ਵੀ ਫਿਰ ਬੀਜਣੀ ਸੁਪਰ ਸੀਡਰ ਨਾਲ ਹੀ ਆ, ਫਿਰ ਫਾਇਦਾ ਹੀ ਕੀ ਆ। ਸੁਪਰ ਸੀਡਰ ਤਾਂ ਬਣਾਇਆ ਤਾਂ ਵਾ ਵੀ ਅੱਗ ਨਾ ਲੱਗੇ, ਹੈ ਨਾ, ਵੀ ਉਵੇਂ ਵਿੱਚ ਦੇ ਬੀਜਣ ਦੇ ਵਿੱਚ, ਪਰ ਫਿਰ ਵੀ ਆਪਣੇ ਲੋਕ ਅੱਗ ਲਾਈ ਜਾ ਰਹੇ ਆ ਯਾਰ। ਹੁਣ ਤਾਂ ਸਮਝਣਾ ਚਾਹੀਦਾ ਵੀ ਅੱਗ ਨਾ ਲਾਈਏ ਜਾਈਏ ਤਾਂ ਚੰਗੀ ਗੱਲ ਆ, ਕਿ ਇੰਨੇ ਹੁਣ ਤਾਂ ਸਾਰਾ ਕੁਛ ਹੈਗਾ ਵਾ, ਸਾਰਿਆਂ ਕੋਲ ਹੈਗੇ ਆ ਸਾਰਾ ਕੁਛ, ਸਾਰੇ ਪਿੰਡਾਂ ਦੇ ਵਿੱਚ ਸਾਰੇ ਸੰਦ ਹੈਗੇ ਆ ਉਪਲਬਧ। ਮੈਂ ਤਾਂ ਕਹਿੰਦਾ ਨਹੀਂ ਵੀ ਕਿਸੇ ਨਾ ਮਿਲਿਆ, ਕਿਸੇ ਬੰਦੇ ਨੂੰ ਸਬਸਿਡੀ ਨਾ ਮਿਲੀ ਹੋਵੇ, ਜਾਂ ਕਿਸੇ ਨੇ ਕਿਸੇ ਸੁਸਾਇਟੀ ਨੂੰ ਸਬਸਿਡੀਆਂ ਨਾ ਮਿਲੀਆਂ, ਹੁਣ ਸਭ ਕਿਤੇ ਸਭ ਕੁਛ ਮਿਲਿਆ। ਚੱਕਤ ਸੋਲਿਆ ਬਾਈ ਨੇ, ਗੁਗਨੀ ਨੇ ਟਰੈਕਟਰ ਆਪਦਾ, ਬਾਈ ਨੂੰ ਜੰਬੀ ਬਾਈ ਨੂੰ ਕਹਿ ਕੱਢ ਦੂ, ਚੱਲੇ ਆਉਣ ਕੱਢਣ ਉਹਦਾ ਟਰੇਡ। ਲੱਗਦਾ ਕਿ ਬਾਈ ਬਿਨਾਂ ਦਸਾਉਣ ਤੋਂ ਟਰੈਕਟਰ ਲੈ ਜਾਵੇ, ਧੋ ਹੀ ਜਾਂਦਾ ਕਿਤੇ ਨਾ ਕਿਤੇ। ਕਦਮ ਉਹ ਕਦਮ ਉਹ ਟਰਾਲੀ ਪੱਧਰ ਕਰ ਦੇ, ਉਹ ਦਾਣੇ ਪੱਧਰ ਕਰ ਦੇ, ਪਰ ਕਦਮ ਆਹ ਬੰਦਾ ਸਾਡੇ ਹੈ ਨਾ, ਇਹਨੂੰ ਮੈਂ ਬੁੜਨਵਾ ਕਹਿੰਦਾ ਹੁੰਦਾ, ਕਿਉਂਕਿ ਉਮਰ ਦਾ ਵਾਲਾ ਨਾ, ਇਹਨੂੰ ਬੁੜਨਵਾ, ਹਾਂ ਬੁੜਨਵਾ ਕਿਵੇਂ ਆ, ਕਿਉਂਕਿ ਸਾਰੇ ਇਹਨੂੰ ਇਹੀ ਕਹਿੰਦੇ ਆ, ਸਭ ਤੋਂ ਬਜ਼ੁਰਗ ਆਏ ਸਾਡੇ, ਹੈ ਨਾ, ਕੰਮ ਦੇ ਵਿੱਚ, ਯਾਨੀ ਕਿ ਇੰਨਾ ਕੰਮ ਕਰਦਾ ਵਿਚਾਰਾ ਬਹੁਤ ਜ਼ਿਆਦਾ, ਇਹ ਵੀ ਕੰਮ ਕਰਦੇ ਤਾਂ ਮੁੰਡਾ ਵੀ ਕੰਮ ਕਰਦਾ ਨਾ, ਸਾਡੇ ਦੋਨੇ ਹੀ ਹੈ, ਅਤੇ ਕਿਵੇਂ ਇਹਨੂੰ ਉਹ ਕਹਿ ਸਕਦੇ ਹਾਂ ਅਸੀਂ, ਹੈ ਨਾ, ਇੰਨਾ ਕੰਮ ਕਰਦਾ ਵਿਚਾਰਾ, ਜਦ ਤੇ ਆਪਣੇ ਹੀ ਆਉਂਦਾ ਇਹ, ਜਦ ਤੋਂ ਆਉਂਦਾ, ਲੇਕਿਨ ਮੁੰਡਾ ਵੀ ਇਹਦਾ ਨਾਲ ਆ, ਹੁਣ ਦੋਨੇ ਪਿਓ ਪੁੱਤ ਕੰਮ ਕਰਦੇ ਹਨ, ਅਤੇ ਵਿਚਾਰਿਆਂ ਨੇ ਉੱਥੇ ਚੱਲ ਘਰੇ ਕੰਮ ਕੁੰਮ ਕਰਿਆ, ਕਰਜ਼ਾ ਹੋਇਆ ਆ, ਹੁਣ ਇਕੱਠੇ ਲੈ ਕੇ ਆਪਦੇ ਪੈਸੇ ਸੇਵ ਕਰਦੇ ਆ, ਸੇਵ ਕਰਕੇ ਪੈਸੇ ਜਮ੍ਹਾਂ ਰੱਖ ਕੇ ਫਿਰ ਭੇਜ ਦਿੰਦੇ ਆ ਵੀ ਸਰਦਾਰ ਜੀ ਇੰਨੇ ਇਕੱਠੇ ਭੇਜ ਦਿਓ, ਆਹ ਕਿਸ਼ਤ ਦੇਣੀ ਆ, ਆਹ ਕੰਮ ਕਰਨਾ,
ਐਂ ਆਪਦਾ ਪੂਰਾ ਯਾਰ ਉਹ ਕਰਦੇ ਹਾਂ, ਮਿਹਨਤ ਕਰਦੇ ਆ ਸਾਰੇ ਬੰਦੇ। ਆਪਾਂ ਕਿਵੇਂ ਕਿਸੇ ਨੂੰ ਉਹ ਕਹਿ ਦਈਏ ਮਾੜੇ ਆ ਜਾਂ ਕੁਛ ਵੀ, ਸਾਰੇ ਬੰਦੇ ਮਿਹਨਤ ਕਰਦੇ ਆ। ਥੋੜ੍ਹੀ ਜਿਹੀ ਕਸਰ ਰਹਿ ਜਾਣੀ ਅੱਧਾ ਅੱਧੇ ਘੰਟੇ ਚ, ਟਰਾਲੀ ਉਹਦੇ ਘਰੇ ਛੱਡ ਕੇ ਤੂੰ ਕਿਹਾ ਆਪਦਾ ਰੋਟਾਵੇਟਰ ਪਾ ਲਾ, ਸਾਡਾ ਸਰ ਗਿਆ ਬਸ, ਕਿਉਂਕਿ ਆਹ ਦੂਜੀ ਮਸ਼ੀਨ ਨੇ ਤਾਂ ਚੱਲ ਜਾਣਾ ਚਮਿੰਡੇ ਤਾਂ, ਆਪਾਂ ਇੱਕੋ ਹੀ ਲੈ ਕੇ ਜਾਣੀ ਆ ਸਰ ਜਾਣਾ ਆਪਣੇ। ਹਾਂ ਉਹ ਇਹ ਇਸ ਲਈ ਬੁੜਨ ਬਾ ਜਲਦੀ ਬਿਠਾਇਆ ਥੋੜਾ ਜਿਹਾ ਕਿ ਉੱਥੇ ਉਹ ਥੋੜਾ ਜਿਹਾ ਗਿਰਿਆ ਹੋਇਆ ਨਾ ਚੌਲ, ਵੀ ਉਹ ਆਪਣਾ ਜਲਦੀ ਫਿਰ ਧੁੱਪੇ ਧੁੱਪੇ ਵੱਢ ਲਾਂਗੇ ਉਹ। ਉਹ ਨਹੀਂ ਆਪਣੇ ਇੱਥੇ 7-7.5 ਕਿੱਲੇ ਉਰੇ ਸੀ, ਫਿਰ 6 ਕਿੱਲਾ ਉੱਥੇ, ਉੱਥੇ ਹਨੇਰਾ ਹੋ ਜਾਣਾ ਸੀ ਵੱਢਦਿਆਂ ਨੂੰ, ਆਪਾਂ ਸਵੇਰੇ ਸਾਜਰੇ ਆਪਾਂ ਲੱਗ ਨਹੀਂ ਸਕਦੇ ਸੀ ਉੱਥੇ ਗਿਰੇ ਹੋਏ ਖੱਤੇ ਦੇ। ਉਹ ਹੁਣ ਪੂਰਾ ਵਧੀਆ, ਹੁਣ ਪੂਰਾ ਵਧੀਆ ਦੁਪਹਿਰਾ ਵਾ, ਐਨ ਪੂਰਾ ਵਧੀਆ ਵੱਢ ਦੂ ਮਸ਼ੀਨ। ਹਾਂ ਹਾਂ ਅਤੇ ਇੱਕ ਨਾ ਉੱਥੇ ਪੂਰਾ ਬੁੜੀਆਂ ਬਣੀਆਂ ਨੂੰ ਬਣਨ ਨਾ ਦਿਓ, ਵੀ ਆਪ ਪਹਿਲਾਂ ਨਾਲ ਦੀ ਨਾਲ ਮਗਰ ਮਗਰ ਗੇੜਾ ਦੇ ਦਿਓ, ਵੀ ਜਿਹੜੇ ਚੌਲ ਚੂਲ ਹੈਗੇ ਆ ਵੀ ਬੁੜੀਆਂ ਨੂੰ ਮਾੜਾ ਰੋਕ ਦੀ ਇੱਕ ਮਗਰ ਰਹਿਣ ਬੁੜੀਆਂ ਮਸ਼ੀਨ ਤੋਂ, ਕਿਉਂਕਿ ਨਹੀਂ ਤਾਂ ਮਗਰ ਹੀ ਵੜ ਜਾਂਦੀਆਂ ਉਹ, ਫਿਰ ਆਪੇ ਬਾਅਦ 'ਚ ਚੁੱਕੀ ਜਾਣਗੀਆਂ, ਬਸ ਮਸ਼ੀਨ ਤੋਂ ਦੂਰ ਰਹਿਣ ਥੋੜ੍ਹਾ ਜਿਹਾ। ਬਸ ਆਪਣਾ ਇੱਥੇ ਕੰਮ ਮੁੱਕ ਜਾਣਾ, ਬਸ ਰਹਿ ਗਏ 2-4 ਗੇੜੇ ਵੱਢਣ। ਫਿਰ ਇੱਕ ਮਸ਼ੀਨ ਨੇ ਕਿਸੇ ਦੇ ਚੱਲ ਜਾਣਾ, ਇੱਕ ਨੇ ਆਪਣੇ ਲੱਗਣਾ। ਉਹਨਾਂ ਦੇ ਨਾ ਹਲਦੀ ਪਈ ਹੋਈ ਸੀ ਤਾਂ ਕਰਕੇ ਰੋਕਿਆ ਸੀ ਕੰਮ ਉਹਨਾਂ ਨੇ, ਉਹ ਵੀ ਦੁਪਹਿਰੇ ਜੇ ਲਾਵਾਂਗੇ, ਹੈ ਤਾਂ ਉਹਨਾਂ ਦੇ 6-7 ਕਿੱਲੀ ਆ ਵੱਢਣ ਵਾਲੇ, ਬਸ ਉਨੇ ਕੁ ਵੱਢ ਕੇ ਉਹਨਾਂ ਦੇ ਆ ਜਾਣਾ। ਆਪਦਾ ਆਪਾਂ ਨੂੰ ਤਾਂ ਉਹੀ ਨੋਰਮਲ ਹੀ ਰੱਖਣਾ ਚਾਹੀਦਾ, ਕੋਈ ਐਵੇਂ ਪੰਗੇ ਲੈਣ ਦੀ ਲੋੜ ਨਹੀਂ ਹੈ, ਸਾਡੇ ਸਾਰੇ ਟਰੇਡਰ ਰੀਜਨਲ ਆ ਯਾਰ। ਅਸੀਂ ਜੇ ਕਿ ਬਾਈ ਚਾਂਸ ਕਿਸੇ ਦਾ ਪੰਪ ਪੁੰਪ ਕਰਾਉਣਾ ਵੀ ਪੈਂਦਾ ਤਾਂ ਓਰੀਜਨਲ ਹੀ ਕਰਵਾਈਦਾ ਮੇਕ ਵਾਲੇ ਨੇ, ਹਜੇ ਤੱਕ ਅਸੀਂ ਪੰਪ ਬਾਹਲੇ ਸਾਡੇ ਕਿਸੇ ਹੋਏ ਹੀ ਨਹੀਂ ਪੰਪ ਯਾਰ, ਸਾਡੇ ਕੋਲ ਜੌਂਡੀ ਯਾਰ 2007 ਮਾਡਲ ਅਤੇ ਓਰੀਜਨਲ, ਹਜੇ ਤੱਕ ਉਹਦਾ ਅਸੀਂ ਪੰਪ ਕਰਾਇਆ ਨਹੀਂ, ਹਜੇ ਤੱਕ ਉਹਦਾ ਲਿਫਟ ਪੰਪ ਵੀ ਇੱਕ ਵਾਰ ਲਾਇਆ ਬਸ। ਹਾਂ ਹਜੇ ਉਦੋਂ ਪਹਿਲਾਂ ਕੋਈ ਪੰਪ ਨਹੀਂ ਲਾਇਆ। ਇਹ ਖੇਤ 'ਚ ਨਾ ਪਾਣੀ ਨਹੀਂ ਸੁੱਕਦਾ ਹੈਗਾ, ਆਹ ਵੇਖ ਕਿਵੇਂ ਆਹ ਜੰਮੀ ਪਈ ਆ ਜਲਬ ਜੀ। ਇੱਥੇ ਸਾਰੀ ਇਹ ਕੰਮ ਹਾਲ ਬੁਰਾ ਰਹਿੰਦਾ ਇਹ ਖੇਤ। ਹਾਂ 1.5 ਕਿੱਲੇ ਦਾ ਤਾਂ ਜ਼ਿਆਦਾ ਖਾਸ ਕਰਕੇ, ਆ ਤਾਂ ਹੀ ਇਹ 'ਚ ਝੋਨਾ ਡਿੱਗਿਆ।
ਨਿਕਲਦਾ ਜਾਂਦੀਆਂ ਐਂ ਤਾਂ ਢੱਡੀਆਂ ਨੇ। ਕਿਵੇਂ ਕਰਨਾ ਟਰੈਕਟਰ ਪਾਈਏ ਬਾਈ? ਟਰੈਕਟਰ ਪਾਉਣਾ ਐਂ ਟੇਡੀ ਜੀ ਖਿੱਚ ਕੇ ਨਹੀਂ ਦੇਖ ਸਕਦੇ। ਆਹੋ ਲੀ ਵੱਡੀ ਤੇ ਉਹਨੂੰ ਬਾਈ ਨੂੰ ਕਹਿ ਇੱਧਰ ਲਾ ਲੂ ਥੋੜੀ। ਨਹੀਂ ਬਾਈ ਜੇ ਇੱਧਰ ਨੂੰ ਖਿੱਚਦੀ ਹੈ ਓਏ ਇੱਧਰ ਨੂੰ ਜਗਦੀਸ਼ ਬਾਈ ਐਂ ਪਾ ਦੇ ਯਾਰ। ਹਾਂ ਕੱਟ ਗੁਰਮੇਲ ਬਾਈ ਕਟਾਈ ਦੇ ਦੂ ਆ ਜਾਣੀ ਹੈ ਇੱਧਰ ਨੂੰ। ਹੈਂ ਕਿਵੇਂ ਬਾਈ ਕਦੋਂ ਆਉਣਾ ਮੁੜ ਕੇ? ਦੱਸਦਾ ਮੈਂ ਘਰੇ ਵੀ ਕੀ ਕੰਮ ਕਰਦੇ ਆ ਇਹ, ਠੀਕ ਨੀ ਸਾਡੀਆਂ ਕਪੇਨਾਂ ਧੁੱਦੀਆਂ ਪਈਆਂ ਤੂੰ ਸਾਡੇ ਆਰਾਮ ਨਾਲ ਐਸ਼ਾਂ ਕਰਦਾ ਫਿਰਦਾ। ਬਸ ਹੈਂ ਪਰਸੋਂ ਨੂੰ ਆਉਣਾ ਲੈ ਵੀ ਅੱਜ ਗੁਗਨੀ ਬਾਈ ਨੂੰ ਲਾਤਾ ਆਪਾਂ ਕੰਬਾਈਨ ਕੱਢਣ। ਮੈਂ ਕਿਹਾ ਬਾਈ ਤੂੰ ਹੀ ਕੱਢਿਆ, ਮੈਂ ਰੋਟੀ ਖਾਂਦਾ ਸੀ, ਮੈਂ ਕਿਹਾ ਬਾਈ ਤੂੰ ਕੱਢਿਆ ਹੁਣ ਦੇਖਦੇ ਆ ਬਾਈ ਕੱਢਦਾ ਕਿਤੇ। ਲੈ ਕੱਢਤੀ ਬਾਈ ਨੇ ਦੇਖ ਲੈ ਚੱਕ ਲੈ, ਐਵੇਂ ਕਹੀ ਜਾਂਦੇ ਰਹਿੰਦੇ ਆ ਬਾਈ ਨੂੰ ਦੇਖ ਲੈ। ਉਹਨੂੰ ਬੱਸ ਕਹੀ ਜਾਂਦਾ ਉਹਨੂੰ ਮਾਰੀ ਕੱਢ ਕੇ ਦੇਖ ਲੈ ਗੁਰੀ ਬਾਈ। ਦੇਖ ਲਓ ਐਵੇਂ ਪਿਆ ਨਾ ਪੂਰਾ ਬਰੋਬਰ ਖੇਤ, ਲੱਗਦਾ ਵੀ ਉਹ ਹੈਗਾ ਵਾ ਕੁਛ ਵੀ। ਆ ਦੇਖ ਲਓ ਇੰਨਾ ਡੂੰਘਾ ਫਿਰਨਾ ਚਾਹੀਦਾ ਦੇ, ਬਣਾਇਆ ਨਾ ਪਿਆ ਟਿੱਬਾ। ਆ ਦੇ ਇਹ ਕੱਲ ਜਿਹੜੇ ਸ਼ਾਮ ਨੂੰ ਚੌਲ ਵੱਢੇ ਸੀ ਉਹ ਖੇਤ ਆਏ, ਕੱਲ ਸ਼ਾਮੀ ਚੱਲਦੀ ਸੀ ਨਾ ਇੱਥੇ ਕੰਬਾਈਨ ਆਪਣੀ, ਇੱਥੇ ਦੋ ਮਸ਼ੀਨਾਂ ਚੱਲਦੀਆਂ ਇੱਕ ਹਰੀ ਦੇ। ਉਹ ਦੇਖ ਲਓ ਖੇਤ ਯਾਨੀ ਕਿ ਬਣ ਕੇ ਕੱਲ ਨੂੰ ਆਲੂ ਬੀਜਣ ਦੇ ਲਈ ਤਿਆਰ ਹੋ ਗਏ ਇਹ ਖੇਤ, ਚੱਲਦੇ ਆ ਬਸ ਸ਼ਾਮ ਤੱਕ ਹੋ ਜਾਣਾ ਤਿਆਰ, ਕੱਲ ਨੂੰ ਆਲੂ ਬੀਜੇ ਜਾਣਗੇ ਇਹਨਾਂ 'ਚ। ਇਹ ਨਾ ਹਵਲ ਖੱਤਾ ਨਾ ਸੁੱਕਿਆ ਹੋਇਆ ਕੈੜਾ ਹੋਇਆ ਹੋਇਆ, ਹਾਂ ਥੋੜਾ ਜਿਹਾ ਉਹ ਥੋੜਾ ਜਿਹਾ ਜਿਵੇਂ ਤੇਰੇ ਵਾਲਾ ਰੋਟਾਵੇਟਰ ਆ ਨਾ ਉਹ ਲੱਗਦਾ ਥੋੜਾ, ਫਿਰ ਉਹ ਪਰਾਲੀ ਦੇ ਕਰਕੇ ਉੱਤੋਂ ਦੀ ਥੱਲੇ ਕੈੜਾ ਘੱਟ, ਜਿਵੇਂ ਆਹ ਦੇ ਇੱਥੇ ਉਹ ਹੈਗਾ। ਕਿਹੜੇ ਟਰੈਕਟਰ 'ਚ ਤੇਲ ਪਾਉਣ ਵਾਲਾ? ਤੇਰੇ ਵਾਲੇ 'ਚ ਹੀ ਪੈਣਾ, ਉਹਨਾਂ ਦੇ 'ਚ ਪੈ ਗਿਆ ਸੀ। ਤੁਹਾਨੂੰ ਦਿਖਾਉਂਦੇ ਹਾਂ ਆਲੂ ਕਿਵੇਂ ਛਾਲਾਂ ਮਾਰ ਮਾਰ ਉੱਪਰ ਨੂੰ ਜਾ ਰਿਹਾ, ਹਰ ਰੋਜ਼ ਦੁੱਗਣੀ ਤਿੱਗਣੀ ਗਰੋਥ ਹੋ ਰਹੀ ਹੈ ਆਲੂ ਦੀ। ਇਹ 3 ਮੀਟਰ ਦੇ ਵਿੱਚ 19 ਦਾਣੇ ਪਾਏ ਹੋਏ ਆ ਵੀਰ ਆਪਣੇ, 3 ਮੀਟਰ 'ਚ 19 ਦਾਣੇ, 3 ਮੀਟਰ 'ਚ 19 ਦਾਣੇ ਪਾਉਣ 'ਤੇ ਇੰਨਾ ਸੰਘਣਾ ਵਾ। ਬਸ ਇੱਥੇ ਨਾ ਝੋਨਾ ਵੱਢਣ ਕਰਕੇ ਪਾਣੀ ਨਹੀਂ ਸੀ ਲਾਇਆ, ਹੁਣ ਕੱਲ੍ਹ ਨੂੰ ਪਾਣੀ ਚਲਾਵਾਂਗੇ ਕਿਉਂਕਿ ਨਾ ਉੱਥੋਂ ਪਾਣੀ ਟੁੱਟਣ ਦਾ ਡਰ ਸੀਗਾ। 2 ਪਾਣੀ ਤਾਂ ਲਾਤੇ ਸੀਗੇ ਪਹਿਲਾਂ, 1 ਪਾਣੀ ਲੱਗਿਆ ਯਾਨੀ ਕਿ 1 ਪਾਣੀ, ਹੁਣ ਫਿਰ ਦੁਬਾਰਾ ਸ਼ੁਰੂ ਕਰਨਾ ਹੀ ਰਿਹਾ ਪਾਵਾਂਗੇ ਹੁਣੇ।
ਕਈ ਵੀਰ ਪੁੱਛਦੇ ਅੱਧਾ ਕੱਟੋ ਹੀ, ਹਾਂ ਵੀਰੇ ਅੱਧਾ ਕੱਟੋ ਹੀ ਰਿਓ ਦਾ ਪਾਉਂਦੇ ਹਾਂ ਅਸੀਂ, ਹਰੇਕ ਵਾਰ ਅੱਧਾ ਕੱਟੋ ਹੀ ਪਾਉਂਦੇ। ਹੈਲੋ ਹੈਲੋ ਢੌਂਗੀ ਦੀ ਵਿਹਲੀ ਕੰਬਾਈਨ ਅਤੇ ਇੱਧਰ ਆ ਗਏ ਹੁਣ ਵੱਢਣ ਆਪਣੇ। ਉੱਦਣ ਜਿਹੜੇ ਟੋਏ 'ਚੋਂ ਰਾਤ ਨੂੰ ਮੁੜ ਕੇ ਗਈ ਹਾਂ ਅਸੀਂ ਦੋਨੇ ਮਸ਼ੀਨਾਂ ਇਹ ਅਤੇ ਸਵਰਾਜ, ਅਤੇ ਇੱਥੇ ਹੁਣ ਦੇਖ ਲੈਂਦੇ ਹਾਂ ਜਿੰਨਾ ਕੁ ਵੱਢਿਆ ਗਿਆ ਵੱਢ ਦੇਣਗੇ, ਚਾਹੇ ਕਿੱਲਾ ਵੱਢ ਦੇਣ 2 ਕਿੱਲੇ ਵੱਢ ਦੇਣ ਜਿੰਨਾ ਇਹਨਾਂ ਨੂੰ ਠੀਕ ਲੱਗਦਾ। ਹਜੇ ਤਾਂ ਕਰਦਾ ਉੱਡਦਾ ਵਧੀਆ, ਹਜੇ ਤਾਂ ਕੋਈ ਦਿੱਕਤ ਨਹੀਂ ਹੈਗੀ, ਜਿੰਨਾ ਟਾਈਮ ਚੱਲਦੀ ਹੈ ਚਲਾ ਦੇਣਗੇ, ਚਾਹੇ ਇੱਕ ਟਰਾਲੀ ਭਰ ਦੇਣ ਡੇਢ ਭਰ ਦੇਣ ਜਿੱਦਾਂ ਠੀਕ ਲੱਗਦਾ।